ਪਹਿਰ ਸਹਰਾਨ ਕਰ ਸੁੱਟ ਆਏ ਤੈਨੂੰ ਆਪਣਾ ਆ ਭੁਲਾਇਆ ਸੂ ਬਾਦਸ਼ਾਹੀਓ ਸੁੱਟ ਕੰਗਾਲ ਕੀਤੇ ਕਰ ਲਖ ਤੋਂ ਕੱਖ ਵੇਖਾਇਆ ਸੂ ਮਦ ਮਚੜੇ ਸ਼ੇਰ ਨੂੰ ਤੰਦ ਕੱਚੀ ਪਹਿਰੀ ਪਾ ਕੇ ਬਨ ਬਹਾਇਆ बोला ਛਾਤ ਮਾਸ਼ੜੇ ਹੋਰ ਵੇਖੋ ਲੈ ਸਮੁੰਦਰ ਨੂੰ ਕੁੱਜੜੀ ਪਾਇਆ ਸੂ ਖੇ ਖਬਰ ਨਾ ਆਪਣੀ ਰੱਖ ਨਾ ਏ ਲੱਗ ਖਿਆਲ ਦੇ ਨਾਲ ਤੂੰ ਖਿਆਲ ਹੋਇਆ ਜ਼ਰਾ ਖਿਆਲ ਨੂੰ ਛੱਟ ਕੇ ਵੇਖਿਆਲ ਹੋ ਤੂੰ ਜਿਵੇਂ ਹੋਇਆ ਉਹੀ ਗਿਆ ਨਹੀਂ ਸੋਇਆ ਤਦੋਂ ਵੇਖਾਂ ਅੰਦਰੋਂ ਕੌਣ ਜਾਕੇ ਨਹੀਂ ਕਾਸਮ ਛਪੇ ਹਾਥੀ ਖਲੋਇਆ ਬੁੱਲਾ ਸ਼ੌਜੋ ਗਲੇ ਦੇ ਵਿੱਚ ਗੇਣਾ ਫਿਰੇ ਢੂੰਡਦਾ ਤਿਵੇਂ ਤੈਂ ਆਪ ਖੋਇਆ ਦਾਲ ਦਿਲੋਂ ਦਲ ਗੀਰਨਾ ਹੋਇਓ ਮੂਲੇ ਧੀਗਰ ਚੀਜ਼ ਨਾ ਪੈਦ ਤਹਿਕੀਕ ਕੀ ਦੇ ਅਵਲ ਜਾ ਮੁਹੱਬਤ ਕਰੋ ਆਰਫਾਂ ਦੀ ਸੁਖਨ ਤੇਨਾਂ ਦੇ ਆਬੇ ਆਤ ਪੀਜੇ ਚਸ਼ਮ ਜੇਗਰ ਦੇ ਮਿਲਣ ਹੋ ਰਹੇ ਤੇਰੇ ਨਹੀਂ ਸੂਝਤਾ ਤਿਨਾ ਕਰ ਸਾਫ ਕੀਜੇ ਬੁੱਲਾ ਸ਼ਾ ਸੰਭਾਲ ਤੂੰ ਆਪ ਤਾਈ ਤੂੰ ਆਪ ਆਨੰਦ ਮੇ ਸਦਾ ਜੀਜੇ ਜ਼ਾਲ ਜ਼ਰਾ ਨਾ ਸ਼ਕ ਤੂੰ ਰੱਖ ਦਿਲ ਤੇ ਹੋ ਬੇਸ਼ੱਕ ਤੂੰ ਹੀ ਖੁਦ ਖਸਮ ਜਾਈ ਜਿਵੇਂ ਸਿੰਘ ਪੋਲ ਦੇ ਬਾਲ ਆਪਣੇ ਨੂੰ ਚਰੇ ਕਾਸ ਮਿਲ ਆ ਜਾਣ ਨਿਆਈ ਪਿਛੋਂ ਸਮਝ ਬਲ ਗਰਜ ਵਾਜਾ ਮਾਰੇ ਪਿਆ ਸਿੰਘ ਕਾ ਸਿੰਘ ਕੁਝ ਭੇਤ ਨਹੀਂ ਤਸੀ ਤੂੰ ਪੀ ਤਰਾਂ ਕੁਛ ਅਬਰ ਤਾਰੇ ਬੁੱਲੇ ਸ਼ਾ ਸੰਭਾਲ ਤੂੰ ਆਪ ਤਾਈ ਰੇ ਰੰਗ ਜਹਾਨ ਦੇ ਵੇਖਦਾ ਹੈ ਸੋਹਣੇ ਬਾਜ ਵਿਚਾਰ ਦੇ ਦਿਸਦੇ ਨਹੀਂ ਜਿਵੇਂ ਹੋਤ ਹਵਾ ਬਉ ਰੰਗ ਦੇ ਜੀ ਅੰਦਰ ਆਪ ਦੇ ਜਰਾ ਵਿੱਚ ਦਿਸਦੇ ਨਹੀਂ ਆਬ ਖਾ ਕੇ ਆਤਿਸ਼ ਬਾਦ ਬਹੇ ਇਕੱਠੇ ਵੇਖ ਅੱਜ ਕੇ ਕੱਲ ਵਿੱਚ ਖਿਸਕਦੇ ਨਹੀਂ ਬੁੱਲਾ ਛਾ ਸੰਭਾਲ ਕੇ ਵੇਖਾਂ ਤੋਂ ਸੁਖ ਦੁਖ ਸਭੋ ਇਸ ਕਿਸਦੇ ਨਹੀਂ ਜੀਵ ਜਾਵਣਾ ਆਵਣਾ ਨਹੀਂ ਓਥੇ ਉਹ ਵਾਂਗ ਹਮੇਸ਼ਾ ਢੋਲ ਹੈ ਜੀ ਜਿਵੇਂ ਬੱਦਲਾਂ ਦੇ ਤਲੇ ਚੰਨ ਚੱਲਦਾ ਲੱਗਾ ਬਾਲਕਾਂ ਨੂੰ ਵੱਡਾ ਭੋਲ ਹੈ ਜੀ ਚੱਲੇ ਮਨ ਇੰਦਰੀ ਪ੍ਰਾਣ ਦੇ ਆਦਿਕ ਉਹ ਵੇਖਣ ਆ ਰਿਹਾ ਡੋਲ ਹੈ ਜੀ ਬੁੱਲਾ ਸ਼ਾ ਸੰਭਾਲ ਖੁਸ਼ਹਾਲ ਹੈ ਜੀ ਐਨ ਆਰਫਾਂ ਦਾ ਇਹੋ ਗੋਲ